अस्सलामुअलैकुम जी मेरे तमाम सजना ते बेलियां नूं अज फिर साडी वीडियो च वेलकम है। तो अज तुहानूं असीं चैट जीपीटी दे बारे दसांगे कि चैट जीपीटी नूं यूज़ कीवें करीदा। बंदियां नूं अक्सर पता ही नहीं आया कि चैट जीपीटी दे विच की सहूलियात ने, की फायदे ने इहनां दे। ते खास करके पंजाबी बंदे जिन्हां नूं उर्दू नहीं आउंदी या इंग्लिश नहीं आउंदी उहनां वास्ते बड़ी आसानी है। तो उहनां वास्ते समझ लो कि एक तोहफा ही है, समझ लो चैट जीपीटी। तो तुसी जनाब तुहानूं दसने आं की कर सकते, अमेजोन का कम करना, यूट्यूब का कम करना, या उंझ भी किसी किस्म का भी तुसी कम करना, वो तुहानूं इहदे तों लभ जाएगा। जिन्ने नवे बंदे ने जिहड़े स्टार्ट कम करते हैं, ई-कॉमर्स स्टार्ट करन लगे ने, फेसबुक स्टार्ट करन लगे ने बिजनेस वगैरह वास्ते, या कोई वैबसाइट स्टार्ट करन लगे ने, या कोई अमेजोन स्टार्ट करन, कोई भी बिजनेस तुसी ई-कॉमर्स स्टार्ट करन लगे हो, कोई भी करन लगे हो, तो तुहाडे वास्ते बड़ी फायदेमंद, बड़ी जबरदस्त है। तो आ जाओ लै के चलने चैट जीपीटी, ये तुसी अकाउंट बना लेना, ठीक है। अकाउंट बना के तुसी इहनूं ओपन कर लेना। तो ओपन करके जिन्हां नूं इंग्लिश आउंदी है वो तो इंग्लिश भी गल कर सकते हैं, जिन्हां नूं इंग्लिश नहीं आउंदी उर्दू च गल कर सकते हैं, जो उर्दू नहीं आउंदी पंजाबी च भी गल कर सकते हैं। इत्थे तुहानूं सारे असीं उर्दू च लिख के दसांगे कि उर्दू च किवें चेंज करनी। एक मिसाल, तुसी यूट्यूब दा काम करदे हो, पता यूट्यूब दा तुसी टाइटल बनाना, तो तुसी इहनूं उर्दू च किवें, पंजाबी जां उर्दू तुसी इहनूं किवें दस सकदे हो। उर्दू तुसी बोल के भी दस सकदे हो, इत्थे तुसी नहीं सच बोल के नहीं सॉरी, ठीक है। इत्थे तुसी लिखना वै यूट्यूब का, मैं टाइटल क्रिएट करके दो, ठीक है। यू यूट्यूब का टाइटल बना के दो, हेल्थ का, ठीक है। यह हम जनाब इसे लिख लिया यूट्यूब का टाइटल बना के दे सानू हेल्थ केयर के बारे, ठीक है। यह तुहानू उन्हें बना के देते हैं, अगर तुसी होर चाहते हो तुसी उन्होंने मैं दस बना के दे, तुसी उन्होंने दस मैं बना के दे, वो तुहानू दस भी बना के सेंड करेगा, ठीक है। उत्ते ने तुहानू दस देते हैं, ठीक है। इन्हें कोई भी तुसी इंग्लिश से आते ट्रांसलेट भी करा सकते, उर्दू इन्हू आखो तो उर्दू भी लिख देगा, लेकिन टाइटल इंग्लिश जारी गल हों तुम्हें हेल्थ रिलेटिड है थले भी, उस तो बाद थले दस आखे थले भी भाई जी ने दस तुम करके दे दते हैं, ठीक है। अगर ऐसे आने सू पंजाबी लिख के दे, ठीक है, चेक करने की आता। लो जी ओए हो जबरदस्त, क्या गल है यार, की बात है। वेखो सर तुहानू पंजाबी दे विच ने सारे तुहानू कढ के दस दिते ने कि हेल्थ रिलेटिड जिन्ना भी जो भी है सारा कोई तुहानू कढ के दे दिता। उस तो बाद तुसी इहनूं कोई डिस्क्रिप्शन दे, तुसी इहनूं कीवर्ड्स आंदे जी, मैनूं कीवर्ड्स कढ के दे, ते तुसी की दस असी उन्होंने सू दस कीवर्ड्स कड़ के, तुम पाँह आखो तो पाँह कड़ देता, सौ आखे सौ कड़ के देगा। तुम्हारे सामने वेख लो कीवर्ड्स भी यार उन्हें कट दिते ने, इस तो अगर तुम्हें की चाहिए कि नैक्सट लैवल की चीज़ तुहाडे सामने असी लैके आ गए हैं। तुसी पंजाबी यूट्यूब चैनल बना के उत्थों अर्निंग कर सकते हो, ऑनलाइन नवे बिगनर जिहड़े बंदे ने स्टार्ट कर सकते हैं, ई-कॉमर्स स्टार्ट कर सकते हैं, यूट्यूब तक तुसी स्टार्ट करो, तुसी यार अमेजोन से स्टार्ट करो, तुसी किसी किस्म से स्टार्ट करो, तो तुम्हें हर चीज़ दसेगा। असी तुम इतने एक होर चैक करने हैं, लो ये तो असं एक होर चैक करने, असं उन्होंने आख्या कि सानू अमेजोन की लिस्टिंग तैयार करके दे, चैक करने वह की आता, ठीक है। लो जबरदस्त होए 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 होए, प्रोडक्ट टाइटल थले जनाब उन्हें प्रीमियम हेल्थ विद सारा कुछ जनाब तुम तेन टाइटल लिख दिता, थले उन्हें डिस्क्रिप्शन लिख दी है, उस थले जनाब की फीचर्स सारे जो बुलेट पॉइंट्स होंगे ने पांच, वो तो उन्होंने सारे लिख के दे दते हैं। क्या बात है यार, क्या बात है, पांच छे बुलेट पॉइंट्स, उस तो बाद इस भी सारे उन्हें तुम्हें चीज़ा कट के देती ने, उन्होंने कीवर्ड्स आखो तो कीवर्ड भी यार कट के दे, होर दसो इन्ना सौखा थोड़े वास्ते चीज़ा मैं लैन दिया ने, इन आसान चीज़ा लैन दिया ने, तुम्हें एक एक चीज़ डिटेल ना पे दसना वा, फिर भी तुम किसी किस्म का काम ना स्टार्ट करो, अमेजोन का काम ना स्टार्ट करो, यूट्यूब का काम ना स्टार्ट करो, फेसबुक के पेज का काम ना स्टार्ट करो, या वैसे कोई वैबसाइट ना बनाओ, ऑनलाइन अर्निंग का अपना कोई जरिया ना बनाओ, तो कि कसूर है। इस तो अगर तुम्हें की चाहिए यार, अगर तो लोगों को बहाने होंगे सू इंग्लिश नहीं आती, सू उर्दू नहीं आती, सू पंजाबी नहीं आती, सू ये नहीं आता, सू लिखना नहीं आता, सू बोलना नहीं आता, सू समझ नहीं आती की करे करना है, यह भी तुम जनाब तुम्हें हर चीज़ दसदा। अगर असं इन्हें पूछने कि भाई यूट्यूब का चैनल किवें बनाना,
ਤੇ ਉਹ ਵੀ ਤੁਹਾਨੂੰ ਦੱਸ ਦੇਗਾ। ਲਓ ਅਸੀਂ ਇਹਨੂੰ ਇਹ ਭਾਈ ਯੂਟਿਊਬ ਦਾ ਚੈਨਲ ਕੈਸੇ ਬਣਾਉਣਾ ਭਾਈ। ਅੱਛਾ ਤੁਸੀਂ ਇਹਨੂੰ ਦੁਨੀਆ ਦੀ ਕੋਈ ਚੀਜ਼ ਵੀ ਪੁੱਛ ਲਓ ਨਾ, ਠੀਕ ਹੈ, ਉਹ ਤੁਹਾਨੂੰ ਹਰ ਚੀਜ਼ ਦੱਸੇਗਾ। ਯੂਟਿਊਬ ਦਾ ਚੈਨਲ ਕਿਵੇਂ ਬਣਾਉਣਾ, ਯੂਟਿਊਬ 'ਤੇ ਟਾਈਟਲ ਕਿਵੇਂ ਪਾਉਣਾ, ਡਿਸਕ੍ਰਿਪਸ਼ਨ ਕਿਵੇਂ ਲੈਣੀ ਹੈ, ਕੀਵਰਡਸ ਕਿਵੇਂ ਲੈਣੇ ਨੇ, ਈ ਕਾਮਰਸ ਸਟਾਰਟ ਕਰਨਾ ਅਤੇ ਮੈਨੂੰ ਕੋਈ ਨਵੇਂ ਆਈਡੀਆਜ਼ ਦੇ, ਮੈਂ ਐਮਾਜ਼ੋਨ 'ਤੇ ਕੰਮ ਸਟਾਰਟ ਕਰਨਾ ਕੋਈ ਨਵੇਂ ਆਈਡੀਆਜ਼ ਦੇ, ਮੈਂ ਅਲੀਬਾਬਾ ਦੀ ਸਪਲਾਈ ਢੂੰਢਣਾ, ਮੈਂ ਚਾਈਨਾ ਤੋਂ ਸਪਲਾਈ ਢੂੰਢਣਾ ਅਤੇ ਕਿਹੜੇ ਪਲੇਟਫਾਰਮ 'ਤੇ ਢੂੰਢਣਾ, ਕਿਵੇਂ ਉਹਨੂੰ ਮੈਂ ਚੈੱਕ ਕਰਾਂ ਕਿ ਮੇਰੇ ਨਾਲ ਕੋਈ ਧੋਖਾ ਨਾ ਹੋਵੇ। ਦੁਨੀਆ ਦੀ ਹਰ ਕਿਸਮ ਯਾਰ, ਇਹ ਸਮਝ ਲਿਆ ਕਿ ਤੁਹਾਡੀ ਦਾਦੀ ਮਾਂ ਹੈ, ਠੀਕ ਹੈ। ਦਾਦੀ ਮਾਂ ਕੋਲ ਤੁਸੀਂ 100 ਸਾਲ ਦੇ ਤਜਰਬੇ ਹੁੰਦੇ ਨੇ ਅਤੇ ਗੂਗਲ ਐਸੀ ਚੀਜ਼ ਹੈ ਜਦੋਂ ਦਾ ਬਣਿਆ ਉਹ ਤੋਂ ਲੈ ਕੇ ਹੁਣ ਤੱਕ ਇਹਦੇ ਕੋਲ ਹਰ ਚੀਜ਼ ਦਾ ਡਾਟਾ ਮੌਜੂਦ ਹੈ, ਤੁਹਾਨੂੰ ਹਰ ਚੀਜ਼ ਕੱਢ ਕੇ ਦੇਗਾ। ਇਹਦੇ ਕੋਲ ਤੁਸੀਂ ਇਹ ਪੁੱਛੋ ਕਿ ਸਭ ਤੋਂ ਅੱਛੇ ਜਿਹੜੇ ਚੈਨਲਸ ਨੇ ਉਹ ਆਪਣੀ ਵੀਡੀਓ 'ਚ ਕੀ ਇਸਤੇਮਾਲ ਪਿਆ ਕਰਦੇ ਨੇ, ਉਹ ਕਿਹੜੇ ਕੀਵਰਡ ਇਸਤੇਮਾਲ ਪਿਆ ਕਰਦੇ ਨੇ, ਕੀ ਕਰਦੇ ਨੇ, ਹਰ ਚੀਜ਼ ਯਾਰ ਐਵਰੀਥਿੰਗ ਤੁਹਾਨੂੰ ਇਹ ਕੱਢ ਕੇ ਦੇਗਾ। ਇਸ ਤੋਂ ਅੱਗੇ ਮੈਂ ਹੁਣ ਤੁਹਾਨੂੰ ਦੱਸਾਂ ਕਿ ਠੀਕ ਮੋਨੇਟਾਈਜ਼ ਇਨੇਬਲ ਕਰੇ ਯਾਰ। ਵੇਖੋ ਨਾ, ਤੁਹਾਨੂੰ ਏ ਟੂ ਜ਼ੈਡ ਹੈ, ਵੇਖ ਲਓ, ਤੁਹਾਨੂੰ ਦੱਸ ਦਿੱਤਾ, ਠੀਕ ਹੈ। ਆ ਵੇਖੋ, ਯੂਟਿਊਬ ਚੈਨਲ ਬਣਾਉਣ ਕੇ ਲਈ ਆਪਕੋ ਗੂਗਲ ਅਕਾਊਂਟ ਚਾਹੀਏ ਹੋਗਾ, ਠੀਕ ਹੈ। ਸਾਰਾ ਤੁਸੀਂ ਜਨਾਬ ਈਮੇਲ ਗੂਗਲ ਅਕਾਊਂਟ, ਮਤਲਬ ਕਿ ਈਮੇਲ ਬਣਾਉਣੀ, ਈਮੇਲ ਬਣਾਉਣੀ ਹੈ, ਫਿਰ ਤੁਸੀਂ ਜਨਾਬ ਇਹ ਸਾਰਾ ਐਪ ਕਰਨਾ, ਜੋ ਜੋ ਤੁਹਾਨੂੰ ਦੱਸਦਾ ਪਿਆ, ਸਟੂਡੀਓ ਇਹ ਉਹ, ਲਟਰ ਮਟਰ ਚੈਨਲ ਕ੍ਰੀਏਟ ਕਰੇ, ਆਪਣਾ ਨਾਮ ਇਹ ਉਹ, ਲਿੰਕ ਦੇ, ਹਰ ਚੀਜ਼ ਤੁਹਾਨੂੰ ਏ ਟੂ ਜ਼ੈਡ ਜਨਾਬ ਦੱਸ ਦਿੱਤੀ ਹੈ। ਥੱਲੇ ਐਸੀ ਆਪਟੀਮਾਈਜੇਸ਼ਨ ਕਰੇ, ਸਾਰਾ ਕੁਝ ਇਹਨੇ ਤੁਹਾਨੂੰ ਦੱਸ ਦਿੱਤਾ। ਅਤੇ ਯਾਰ ਹੁਣ ਤਾਂ ਅੱਲਾ ਦਾ ਨਾਂ 'ਚ ਸਟਾਰਟ ਕਰ ਲਓ, ਹੁਣ ਤਾਂ ਕੰਮ ਸਟਾਰਟ ਕਰ ਲਓ ਬਿਲਕੁਲ। ਚੈਟ ਜੀਪੀਟੀ ਨੇ ਤੁਹਾਡਾ ਕੰਮ ਇੰਨਾ ਆਸਾਨ ਕਰ ਦਿੱਤਾ ਕਿ ਯਾਰ ਸਮਝ ਲਓ ਕਿ ਤੁਸੀਂ ਘਰ ਦੋ ਚਾਰ ਕਲਿੱਕ ਵੀ ਨਹੀਂ ਕਰ ਸਕਦੇ ਆ, ਵੇਖ ਵੀ ਨਹੀਂ ਸਕਦੇ ਆ, ਇੱਥੋਂ ਤੁਸੀਂ ਕਾਪੀ ਪੇਸਟ ਕਰ ਸਕਦੇ ਹੋ, ਠੀਕ ਹੈ। ਇੱਥੋਂ ਕਾਪੀ ਕਰੋ, ਇੱਥੋਂ ਤੁਸੀਂ ਕੋਈ ਵੀ ਵੀਡੀਓ ਬਣਾਉਂਦੇ ਹੋ, ਟਾਈਟਲ ਬਣਾਉਂਦੇ, ਇੱਥੋਂ ਤੁਸੀਂ ਜਨਾਬ ਇੰਝ ਕਾਪੀ ਕਰ ਲੈਂਦੇ ਹੋ, ਕਾਪੀ ਕਰਕੇ ਤੁਸੀਂ ਉੱਥੇ ਜਾ ਕੇ ਇਹਨੂੰ ਕਾਪੀ ਕਰਕੇ ਉੱਥੇ ਤੁਸੀਂ ਜਾ ਕੇ ਪੇਸਟ ਕਰ ਦਿਓ। ਇਸ ਤੋਂ ਅੱਗੇ ਆਸਾਨੀ ਨਾਲ ਤੁਹਾਨੂੰ ਕਿਹੜਾ ਕੰਮ ਲੱਭੇ, ਫਿਰ ਵੀ ਨਹੀਂ ਤੁਸੀਂ ਯਾਰ ਸਟਾਰਟ ਵੀ ਕਰਦੇ ਆ। ਤਾਂ ਹੀ ਸ਼ਾਇਦ ਅਨਵਰ ਜੇ ਬੰਦੇ ਸਾਨੂੰ ਗਾਲਾਂ ਕੱਢਦੇ ਨੇ, ਬਹੁਤ ਜਿਹੜਾ ਨਾ ਉਹ ਚੰਗਾ ਕਰਦੇ, ਅਸੀਂ ਗਰੀਬ ਲੋਕ ਯਾਰ ਹੈ, ਐਸੇ ਕੰਮ ਜਿਵੇਂ ਅਸੀਂ ਨਹੀਂ ਨਾ ਆਪਣੇ ਆਪ 'ਤੇ ਮਿਹਨਤ ਕਰਦੇ, ਅਸੀਂ ਬਿਲਕੁਲ ਆਸਾਨ ਕੰਮ ਲੱਭਣੇ ਆ ਕੇ ਸੁੱਤੇ ਹਾਂ ਭਾਈ, ਸਾਡਾ ਕੰਮ ਕੰਮ ਵੀ ਕੋਈ ਹੋਰ ਕਰੇ ਤਾਂ ਪੈਸੇ ਸਾਨੂੰ ਲੱਭ ਜਾਣ, ਤਾਂ ਅਸੀਂ ਲੋਕ ਕਾਮਯਾਬ ਨਹੀਂ ਬਣਦੇ, ਅਤੇ ਤਾਂ ਸਾਨੂੰ ਗਾਲਾਂ ਕੱਢਦਾ, ਤਾਂ ਹੀ ਸਾਨੂੰ ਗਰੀਬੋ ਗਰੀਬੋ ਆਉਂਦਾ, ਠੀਕ ਹੈ। ਉਹ ਸਾਨੂੰ ਜੋਸ਼ ਦਵਾਉਣ ਵਾਸਤੇ ਕਹਿੰਦਾ ਕਿ ਯਾਰ ਕੰਮ ਕਰਨ, ਅਤੇ ਅਸੀਂ ਲੋਕ ਫਿਰ ਵੀ ਢਿੱਲੇ ਮੱਠੇ ਹੋਏ ਹਾਂ ਯਾਰ। ਉਹ ਕਰੋ ਯਾਰ, ਕਰੋ ਦਾ ਨਾਂ ਜੇ ਕੋਈ ਨਾ ਕੋਈ ਤਾਂ ਮਿਹਨਤ ਕਰੋ ਨਾ, ਉਂਝੇ ਕੋਈ ਫਾਇਦਾ ਨਹੀਂ ਜੇ ਇਹਦੇ। ਤੂੰ ਹੋਰ ਦੁਨੀਆ ਦੀ ਜਿਹੜੀ ਤੁਸੀਂ ਚੀਜ਼ ਆਉਂਦੇ ਹੋ, ਠੀਕ ਹੈ, ਤੁਸੀਂ ਅਗਰ ਘਰ ਤੁਹਾਡੀ ਭਾਈ ਜੀ ਮਜ਼ਾਕ ਵਾਲੀ ਗੱਲ ਆ ਜਾਂਦੀ, ਘਰ ਤੁਹਾਡੀ ਬੀਵੀ ਨਾਲ ਲੜਾਈ ਹੋ ਜਾਂਦੀ, ਉਹ ਵੀ ਤੁਸੀਂ ਇਹਨੂੰ ਪੁੱਛ ਸਕਦੇ ਹੋ, ਵੇਖ ਪੁੱਛਣੇ ਆ, ਬੀਵੀ ਬੀਵੀ ਸੇ ਝਗੜਾ, ਬੀਵੀ ਸੇ ਝਗੜਾ ਹੋ ਗਿਆ ਕਿਆ ਕਰੂੰ, ਇਹ ਵੀ ਤੁਹਾਨੂੰ ਦੱਸੇਗਾ ਯਾਰ। ਇਸ ਤੋਂ ਅੱਗੇ ਤੁਹਾਨੂੰ ਕੀ ਹੋਰ ਚਾਹੀਦਾ ਦੱਸੋ, ਉਹਨੇ 50 ਟਾਪਿਕ ਤੁਹਾਨੂੰ ਕੱਢ ਕੇ ਦੇ ਦਿੱਤੇ ਨੇ, ਬੀਵੀ ਸੇ ਝਗੜਾ ਹੋ ਗਿਆ ਤਾਂ ਕਿਆ ਕਰੇ, ਸਾਰਾ ਕੁਝ ਸਾਰਾ ਕੁਝ ਤੁਹਾਨੂੰ ਦੱਸ ਰਿਹਾ, ਬੀਵੀ ਸੇ ਝਗੜਾ ਹੋ ਗਿਆ ਕਿਆ ਕਰੇ, ਸਾਸ ਸੇ ਝਗੜਾ ਹੋ ਗਿਆ ਕਿਆ ਕਰੇ, ਹਸਬੈਂਡ ਸੇ ਝਗੜਾ ਹੋ ਗਿਆ ਕਿਆ ਕਰੇ, ਅਤੇ ਤੁਹਾਨੂੰ ਬੜੀਆਂ ਬੜੀਆਂ ਅੱਛੀਆਂ ਚੀਜ਼ਾਂ ਕੱਢ ਕੇ ਦੇਗਾ, ਨਹੀਂ ਕਿ ਤੁਹਾਨੂੰ ਕਿ ਕੋਈ ਪੁੱਠੇ ਸਿੱਧੇ ਮਸ਼ਵਰੇ ਦੇਗਾ, ਤੁਹਾਨੂੰ ਬੜੇ ਬੜੇ ਅੱਛੇ ਮਸ਼ਵਰੇ ਕੱਢ ਕੇ ਦੇਗਾ ਕਿ ਬਈ ਇਹ ਤੁਹਾਡੇ 'ਚ ਕਮੀ, ਇੰਝ ਕਰੋ, ਇੰਝ ਪਿਆਰ ਮੁਹੱਬਤ ਨਾਲ ਜੇ ਉਹ, ਹਸਬੈਂਡ ਨਾਲ ਝਗੜਾ ਹੋ ਗਿਆ, ਭੈਣ ਨਾਲ ਲੜਾਈ ਹੋ ਗਈ, ਕਿਸੇ ਨੂੰ ਸਮਝਾਉਣਾ, ਕਿਸੇ ਨੂੰ ਹਰ ਚੀਜ਼ ਐਵਰੀਥਿੰਗ ਜੋ ਤੁਸੀਂ ਸੋਚ ਸਕਦੇ ਹੋ ਨਾ, ਚੈਟ ਜੀਪੀਟੀ ਉਸ ਤੋਂ ਵੀ ਅੱਗੇ ਜਾਏਗਾ। ਜਿੰਨਾ ਤੁਸੀਂ ਪੁੱਛ ਸਕਦੇ ਸਵਾਲ, ਤੁਹਾਨੂੰ ਹਰ ਕੰਮ ਦੇ ਸਵਾਲ ਦਾ ਜਵਾਬ ਦੇਗਾ। ਬਸ ਤੁਸੀਂ ਪੁੱਛਣ ਵਾਲੇ ਬਣੋ, ਤੁਸੀਂ ਸਿੱਖਣ ਵਾਲੇ ਬਣੋ, ਤੁਸੀਂ ਕਰਨ ਵਾਲੇ ਬਣੋ ਨਾ, ਕੋਈ ਫੀਸ ਨਹੀਂ ਪੈ ਲੈਂਦਾ ਚੈਟ ਜੀਪੀਟੀ। ਚੈਟ ਜੀਪੀਟੀ ਤੁਸੀਂ ਇਹ 3.5 ਹੈ, ਇਹ ਯੂਜ਼ ਕਰੋ ਬਿਲਕੁਲ ਫਰੀ। ਅਗਰ 4 ਚੈਟ ਜੀਪੀਟੀ 4-5 ਯੂਜ਼ ਕਰਦੇ ਹੋ ਤਾਂ ਉਹ ਜ਼ਹਿਰੀ ਗੱਲ ਉਹ ਪੈਸੇ ਲੈਂਦਾ, ਲੇਕਿਨ ਤੁਸੀਂ ਇਹ ਚੈਟ ਜੀਪੀਟੀ 3 ਵੀ ਇੰਨਾ ਕੁ ਸਮੁੰਦਰ ਹੈ ਨਾ, ਜਿਹਦਾ ਕੋਈ ਹਿਸਾਬ ਕੋ ਨਹੀਂ, ਤੁਸੀਂ ਇਹਦੇ ਕੋਲ ਜਿੰਨਾ ਵੀ ਸਿਓ ਤੁਹਾਨੂੰ ਸਹਾਇਕ ਅਤੇ ਬਿਲਕੁਲ ਫਰੀ, ਕੋਈ ਚੱਕਰ ਨਹੀਂ। 50 ਵਾਰੀ ਪੁੱਛੋ ਤੁਹਾਨੂੰ 50 ਵਾਰੀ ਦੱਸੇਗਾ, ਕੋਈ ਨਾਰਾਜ਼ ਵੀ ਨਹੀਂ ਹੋਣ ਲੱਗਾ। ਵੈਸੇ ਤੁਸੀਂ ਕਿਸੇ ਨੂੰ ਰੀਅਲ ਲਾਈਫ 'ਚ ਪੁੱਛਦੇ ਹੋ, ਫਿਜ਼ੀਕਲ ਪੁੱਛਦੇ ਹੋ, ਤਾਂ ਵਾਰ ਵਾਰ ਪੁੱਛਣ ਤੋਂ ਸ਼ਾਇਦ ਅਵਾਜ਼ਾਰ ਹੋ ਜਾਵੇ, ਲੇਕਿਨ ਇਹ ਨਹੀਂ। ਚੈਟ ਜੀਪੀਟੀ ਐਸੀ ਚੀਜ਼ ਹੈ ਕਿ ਤੁਹਾਡੇ ਤੋਂ ਅਵਾਜ਼ਾਰ ਨਹੀਂ ਹੋਏਗੀ। ਬਸ ਤੁਹਾਡੇ ਕੋਲ ਨੈੱਟ ਹੋਣਾ ਚਾਹੀਦਾ, ਮੋਬਾਈਲ 'ਤੇ ਵੀ ਇਹ ਖੁੱਲ ਜਾਂਦਾ, ਲੈਪਟਾਪ 'ਤੇ ਖੁੱਲ ਜਾਂਦਾ, ਕੰਪਿਊਟਰ 'ਤੇ ਖੁੱਲ ਜਾਂਦਾ, ਹਰ ਚੀਜ਼ 'ਤੇ ਖੁੱਲ ਜਾਂਦੀ। ਅਤੇ ਯਾਰ ਅੱਜ ਹੀ ਕੰਮ ਸਟਾਰਟ ਕਰੋ, ਇਹ ਕਮਰਾ ਸਟਾਰਟ ਕਰੋ, ਕਰੋ ਸਹੀ ਯਾਰ, ਘਰ ਬੈਠੇ ਕੋਈ ਨਾ ਕੋਈ ਤਾਂ ਕੰਮ ਕਰੋ ਨਾ, ਠੀਕ ਹੈ। ਦਰਾਜ਼ 'ਤੇ ਕੰਮ ਕਰ ਲਓ, ਸ਼ੋਪੀਫਾਈ 'ਤੇ ਕੰਮ ਕਰ ਲਓ, ਐਮਾਜ਼ੋਨ 'ਤੇ ਕੰਮ ਕਰ ਲਓ, ਯੂਟਿਊਬ 'ਤੇ ਕੰਮ ਕਰ ਲਓ, ਓਐਲਐਕਸ 'ਤੇ ਭਾਈ ਕੰਮ ਕਰ ਲਓ, ਤੁਹਾਨੂੰ ਓਐਲਐਕਸ 'ਤੇ ਵੀ ਦੱਸ ਦੇਗਾ। ਹਰ ਚੀਜ਼ ਸਟਾਰਟ ਕਰੋ ਯਾਰ, ਕੋਈ ਨਾ ਕੋਈ ਛੋਟੇ ਤੋਂ ਸਟਾਰਟ ਕਰ ਲਓ। ਸੂਈਆਂ ਵੇਚਣੀਆਂ ਸ਼ੁਰੂ ਕਰ ਦਿਓ, ਖੰਦੂਈਆਂ ਵੇਚਣੀਆਂ ਸ਼ੁਰੂ ਕਰ ਦਿਓ ਯਾਰ, ਨਲਕੀ ਵੇਚਣੀ ਸ਼ੁਰੂ ਕਰ ਦਿਓ, ਹਰ ਚੀਜ਼ ਵਿਕਦੀ ਹੈ ਭਾਈ। ਤੁਸੀਂ ਵੇਚਣ ਵਾਲੇ ਬਣੋ, ਜ਼ਹਿਨ ਉੱਧਰ ਲਿਆਓ, ਇੰਨੇ ਨੇ ਪੈਸੇ ਮੋਬਾਈਲਾਂ 'ਤੇ ਲਾਉਂਦੇ ਹੋ, ਕਾਮੇ ਕਿਤੇ ਚੀਜ਼ਾਂ ਲਾਉਂਦੇ ਹੋ, ਅਤੇ ਕਮ ਸੇ ਕਮ ਤੁਸੀਂ ਥੋੜ੍ਹੇ ਜਿਹੇ ਪੈਸੇ 10-20 ਹਜ਼ਾਰ ਨਾਲ ਵੀ ਤੁਹਾਡਾ ਕੰਮ ਸਟਾਰਟ ਹੋ ਸਕਦਾ ਯਾਰ। ਦਰਾਜ਼ 'ਤੇ ਕੰਮ ਸਟਾਰਟ ਕਰ ਲਓ, ਉਹਦੇ ਵਾਸਤੇ ਇੰਨਾ ਕਿਹੜਾ ਪੈਸਾ ਚਾਹੀਦਾ, ਉਹਦੇ 10-20 ਹਜ਼ਾਰ ਰੁਪਏ ਹੀ ਹੋਵੇ ਤੁਹਾਡਾ ਕੰਮ ਸਟਾਰਟ ਹੋ ਜਾਂਦਾ। ਕੋਈ ਤੁਸੀਂ ਲੈ ਕੇ ਉੱਥੇ ਮਾਲ ਨਹੀਂ ਰੱਖਣਾ, ਜਿਵੇਂ ਐਮਾਜ਼ੋਨ ਦੇ ਵੇਅਰ ਹਾਊਸ ਰੱਖੀ ਦਾ, ਤੁਸੀਂ ਦਰਾਜ਼ 'ਤੇ ਮਾਲ ਨਹੀਂ ਰੱਖਣਾ, ਤੁਸੀਂ ਆਪਣੇ ਘਰ ਰੱਖਣਾ, 50 ਪੀਸ 20 ਪੀਸ 30 ਪੀਸ ਲੈ ਕੇ
ਕਰੋ ਤਾਂ ਸਹੀ ਨਾ ਯਾਰ, ਲੱਖਾਂ ਦੁਨੀਆ ਪੈਸੇ ਵੀ ਕਮਾਉਂਦੀ ਹੈ ਅਤੇ ਤੁਸੀਂ ਅੱਜ ਵੀ ਉਸੇ ਜਗ੍ਹਾ 'ਤੇ ਬੈਠੇ ਹੋ, ਉਸੇ ਸੋਚ ਉਹੀ ਸੋਚ ਲੈ ਕੇ ਬੈਠੇ ਹੋ ਕਿ ਅੱਜ ਮੈਂ ਕੀ ਕਰਾਂ, ਮੈਂ ਕੀ ਕਰਾਂ, ਫਲਾਣਾ ਮੈਨੂੰ ਕੋਈ ਹੱਥ ਪਵਾਵੇ, ਫਲਾਣਾ ਮੈਨੂੰ ਕੋਈ ਪੈਸੇ ਦੇਵੇ, ਇਹ ਸੋਚਾਂ ਵਿੱਚ ਤੁਸੀਂ ਆਪਣੀ ਜ਼ਿੰਦਗੀ ਵੀ ਜ਼ਾਇਆ ਕਰਦੇ ਹੋ, ਆਪਣਾ ਟਾਈਮ ਜ਼ਾਇਆ ਨਾ ਕਰੋ, ਇਹ ਟਾਈਮ ਇਹ ਪੈਸੇ ਕਮਾਉਣ ਦਾ, ਆਪਣੇ ਆਪ ਨੂੰ ਪੈਰਾਂ 'ਤੇ ਖਿਲਵਾਉਣ ਦਾ, ਅੱਜ ਪੈਰਾਂ 'ਤੇ ਖਿਲੋ ਜਾਓਗੇ ਸਾਰੀ ਜ਼ਿੰਦਗੀ ਤੁਸੀਂ ਬਹਿ ਕੇ ਖਾਓਗੇ, ਅਤੇ ਜੇ ਅੱਜ ਤੁਸੀਂ ਆਪਣੀ ਯਾਸ਼ੀਆਂ ਵਿੱਚ, ਸਹੇਲੀਆਂ ਦੇ ਚੱਕਰਾਂ 'ਚ, ਯਾਰਾਂ ਦੇ ਚੱਕਰਾਂ 'ਚ ਟਾਈਮ ਜ਼ਾਇਆ ਕਰਦੇ ਹੋ, ਤਾਂ ਕੱਲ੍ਹ ਸਾਰੀ ਜ਼ਿੰਦਗੀ ਤੁਹਾਨੂੰ ਟਾਈਮ ਨਹੀਂ ਲੱਭਣਾ ਆਪਣੀ ਫੈਮਿਲੀ ਨੂੰ ਦੇਣ ਵਾਸਤੇ, ਅਤੇ ਇਹ ਸੋਚ ਲਓ ਆਪਣੇ ਜ਼ਿਹਨ ਨਾਲ, ਪੱਕਾ ਵਾਅਦਾ ਕਰ ਲਓ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਬਣਨਾ, ਕਾਮਯਾਬ ਹੋਣਾ, ਅਤੇ ਅੱਜ ਕਾਮਯਾਬ ਹੋਵੋਗੇ ਤਾਂ ਇਨਸ਼ਾਅੱਲਾ ਅੱਗੇ ਸਾਰੀ ਜ਼ਿੰਦਗੀ ਤੁਸੀਂ ਭੈਣਾਂ ਭਰਾ ਰਿਸ਼ਤੇਦਾਰ ਹਰ ਬੰਦੇ ਨੂੰ ਟਾਈਮ ਦੇ ਸਕਦੇ, ਇੰਜੋਏ ਵੀ ਕਰ ਸਕਦੇ ਹੋ, ਅਤੇ ਇਹ ਜਵਾਨੀ ਵਾਲਾ ਟਾਈਮ ਤਾਂ ਹਜ਼ਾਇਆ ਕਰ ਦਿੱਤਾ, ਅੱਗੇ ਫਿਰ ਉਹ ਟਾਈਮ ਦੁਬਾਰਾ ਉਹ ਗੱਲਾਂ ਨਹੀਂ ਰਹਿੰਦੀਆਂ, ਬੜੀ ਦੁਨੀਆ ਯਾਰ ਧੱਕੇ ਵੀ ਖਾਂਦੀ ਹੈ, ਅੱਲਾ ਦਾ ਸ਼ੁਕਰ ਅਦਾ ਕਰੋ, ਤੁਸੀਂ ਨੈੱਟ ਇਸਤੇਮਾਲ ਕਰਨ ਤੁਹਾਨੂੰ ਕਰਨਾ ਆਉਂਦਾ, ਚੈਟ GPT ਦਾ ਤੁਹਾਨੂੰ ਇਸਤੇਮਾਲ ਕਰਨਾ ਆਉਂਦਾ, ਅੱਜ ਤੁਸੀਂ ਨਹੀਂ ਕੁਝ ਕਰਦੇ ਤਾਂ ਫਿਰ ਇਸ ਇਹਦੇ 'ਚ ਕਿਹਦਾ ਕਸੂਰ ਹੈ, ਫਿਰ ਕੱਲ੍ਹ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਦੱਸਦੇ ਰਹੋਗੇ ਕਿ ਯਾਰ ਇਹ ਹੋ ਗਿਆ ਮੇਰੀ ਜ਼ਿੰਦਗੀ 'ਚ, ਇਹ ਮਸਲੇ ਸਨ, ਮੈਨੂੰ ਇੰਝ ਫਲਾਂ ਟਮਕਾਣ, ਕਹਾਣੀਆਂ ਜਿੰਨੀਆਂ ਝੂਠ ਮਾਰਾਂਗੇ ਅਸੀਂ ਕਹਾਣੀਆਂ ਸੁਣਾਉਂਦੇ ਰਹਾਂਗੇ, ਕੋਈ ਫਾਇਦਾ ਨਹੀਂ, ਜੇ ਯਾਰ ਸਟਾਰਟ ਕਰੋ, ਕੰਮ ਸਟਾਰਟ ਕਰੋ ਯਾਰ, ਮਿਹਰਬਾਨੀ, ਅੱਜ ਵਾਸਤੇ ਇੰਨਾ ਹੀ ਕਾਫੀ ਹੈ, ਫਿਰ ਇਨਸ਼ਾਅੱਲਾ ਨੈਕਸਟ ਵੀਡੀਓ 'ਚ ਤੁਹਾਨੂੰ ਵਹਾਉਂਦੇ ਤਕਾਉਂਦੇ ਰਹਾਂਗੇ, ਅਤੇ ਯਾਰ ਮਿਹਰਬਾਨੀ ਕਰੋ ਯਾਰ, ਤੰਗ ਨਾ ਕਰੋ, ਕੰਮ ਕਰੋ ਯਾਰ, ਬੈਡ ਕਮੈਂਟਸ ਮੈਂ ਨਾ ਕਰਿਆ ਕਰੋ, ਇੰਝ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਕਹਾਣੀਆਂ ਨਾ ਸੁਣਾਇਆ ਕਰੋ, ਜਿਹਨਾਂ ਕੰਮ ਕਰਨਾ ਹੁੰਦਾ ਨਾ ਉਹ ਕੰਮ ਕਰ ਲੈਂਦੇ ਨੇ, ਜਿਹਨਾਂ ਨਹੀਂ ਕਰਨਾ ਹੁੰਦਾ ਉਹ ਫਿਰ ਸਿਰਫ ਗੰਦੀਆਂ ਗੱਲਾਂ ਹੀ ਕਰਦੇ ਰਹਿੰਦੇ, ਅਤੇ ਮਿਹਰਬਾਨੀ ਕਰੋ ਯਾਰ, ਤੁਸੀਂ ਵੀ ਸਾਡੇ ਭੈਣ ਭਰਾ ਹੋ, ਮੇਰਾ ਕੱਖ ਨਹੀਂ ਜਾਂਦਾ ਅਗਰ ਤੁਸੀਂ ਕੰਮ ਕਰਦੇ ਤਾਂ, ਮੇਰਾ ਕੀ ਜਾਣਾ, ਮੇਰਾ ਕੁਝ ਨਹੀਂ ਜਾਣਾ, ਮੈਂ ਕੋਈ ਤੁਹਾਨੂੰ ਪੱਲੀ ਨੂੰ ਦੇਣਾ ਪਿਆ, ਨਹੀਂ ਮੈਂ ਕੋਸ਼ਿਸ਼ ਕਰਨਾ, ਚਲੋ ਯਾਰ ਜਿੰਨਾ ਤੁਹਾਨੂੰ ਪਤਾ ਲੱਗ ਜੇ, ਕੋਈ ਬੰਦਾ ਕੰਮ ਸਟਾਰਟ ਕਰੇ ਯਾਰ, ਕੋਈ ਨਾ ਕੋਈ ਤਾਂ ਦੁਆਵਾਂ ਦੇਗਾ, ਕਿਸੇ ਕੋਈ ਬੰਦਾ ਪੈਸੇ ਕਮਾਇਆ ਕਰਦਾ ਤਾਂ ਮਾਂ ਪਿਓ ਖੁਸ਼ ਹੋਣਗੇ, ਭੈਣ ਭਰਾ ਖੁਸ਼ ਹੋਣਗੇ, ਤਾਂ ਚਲੋ ਯਾਰ ਕੋਈ ਦੁਆਵਾਂ ਹੀ ਸਹੀ, ਠੀਕ ਹੈ, ਸਟਾਰਟ ਕਰੋ ਯਾਰ, ਮਿਹਰਬਾਨੀ ਕਰੋ, ਓਕੇ, ਅੱਲਾ ਹਾਫਿਜ਼।